15 अगस्त नूं लैके भारतीय जनता पार्टी दे आगू अते किसान आमो सामने हो सकदे ने। दरअसल स्वतंत्रता दिवस नूं लैके भारतीय जनता पार्टी दे वल्लों पार्टी दे झंडे लगाए गए सन, जिस ते भारतीय किसान यूनियन सिद्धूपुर ने विरोध जाहिर किया। संगठन दे कई किसान जगजीत सिंह दी अगुवाई च देर शाम विश्वकर्मा चौंक पहुंचे सन ते उत्थे लगे पार्टी दे झंडे हटाउण दी मांग कीती। इस ते प्रशासन दे वल्लों वी भारतीय जनता पार्टी दे आगुआं नाल बात गल कीती कि झंडे उतारन नूं तैयार नहीं सन। किसानां ने एक घंटे का समय दिता सी कि जेकर झंडे नहीं उतारे तो वह खुद झंडे उतार देंगे। किसान आगू का कहना है कि जब एक पासे 26 जनवरी नूं दिल्ली विच केसरी झंडा लहराया गया तो विवाद खड़ा कर दिता सी, अते हुण राष्ट्रीय झंडे की जगह अपनी पार्टी झंडे लहरा रहे हैं, जो कि सरासर गलत है। अज सर जिहड़े बीजेपी ने मतलब झंडे लाए ने अपने भाजपा के, जबकि 15 अगस्त नूं इन्हां तिरंगे झंडे लाने चाहिए ने। ਇਹ ਅਡਾਨੀਆਂ ਬਾਨੀਆਂ ਮਗਰ ਵਾ ਕੇ ਦੇਸ਼ ਵੇਚ ਰਹੇ ਨੇ, ਅਸੀਂ ਦੇਸ਼ ਬਚਾ ਰਹੇ ਹਾਂ ਜੀ। ਅਤੇ ਇਸ ਮੁੱਦੇ ਦੇ ਉੱਤੇ ਅਸੀਂ ਅੱਜ ਝੰਡੇ ਲਹਾਉਣ ਬਾਰੇ ਆਏ ਹਾਂ ਜੀ। ਅੱਜ ਸਾਨੂੰ ਸਾਡੇ ਬ੍ਰਦਰ ਨੇ ਇਹ ਇੱਥੋਂ ਨਿੰਘੇ ਸੀਗੇ, ਇਹਨਾਂ ਨੇ ਦੇਖਿਆ ਵੀ ਝੰਡੇ ਲੱਗ ਰਹੇ ਸੀਗੇ, ਅਤੇ ਇਹਨਾਂ ਨੇ ਪ੍ਰਸ਼ਾਸਨ ਨਾਲ ਗੱਲ ਵੀ ਕੀਤੀ ਵੀ ਉਹ ਕਹਿੰਦੇ ਵੀ ਅਸੀਂ ਅੱਧੇ ਘੰਟੇ ਤੱਕ ਲਹਾਰਨੇ ਹਾਂ, ਅਤੇ ਬਾਅਦ 'ਚ ਇਹਨਾਂ ਨੇ ਸਾਨੂੰ ਕਾਲ ਕੀਤੀ ਵੀ ਆ ਕੇ ਦੇਖੋ, ਅਤੇ ਇੱਥੇ ਪ੍ਰਸ਼ਾਸਨ ਨਾਲ ਜੇ ਗੱਲ ਚੱਲ ਰਹੀ ਆ ਅਤੇ ਉਸ ਤੋਂ ਬਾਅਦ ਦੇਖਦੇ ਹਾਂ ਕੀ ਪ੍ਰਸ਼ਾਸਨ ਐਕਸ਼ਨ ਲੈਂਦਾ ਅਤੇ ਨਹੀਂ ਲੈਂਦਾ, ਅਸੀਂ ਆਪਣਾ ਐਕਸ਼ਨ ਲਵਾਂਗੇ। ਤੁਸੀਂ ਆਪਣੇ ਵੱਲੋਂ ਬੀਜੇਪੀ ਨੂੰ ਕੀ ਕਹਿਣਾ ਚਾਹੁੰਦੇ ਹੋ? ਬਹੁਤ ਮਾੜੀ ਗੱਲ ਆ ਜੀ ਇਹ, ਕਿੱਥੇ ਨਾ ਯਾਰ ਰੈਲੀਆਂ ਨਹੀਂ ਹੋ ਰਹੀਆਂ, ਇਹਨਾਂ ਨੇ ਸੋਚਿਆ ਵੀ ਝੰਡੇ ਲਾ ਕੇ ਸਾਰ ਲਈਏ ਰੈਲੀ ਤਾਂ ਨਹੀਂ। 15 ਅਗਸਤ ਆ ਰਹੀ ਹੈ ਜੀ, 15 ਅਗਸਤ ਨੂੰ ਬਹੁਤ ਸਾਰੀਆਂ ਸਟੇਜਾਂ ਲੱਗਦੀਆਂ ਹੁੰਦੀਆਂ ਨੇ। ਹਾਂਜੀ ਹਾਂਜੀ, ਸਟੇਜਾਂ ਦੇ ਵਿੱਚ ਜਿਵੇਂ ਕਾਂਗਰਸ ਦੀ, ਬੀਜੇਪੀ, ਅਲੱਗ ਅਲੱਗ ਸਿਆਸੀ ਪਾਰਟੀਆਂ ਆਪਣੇ ਆਪਣੇ ਪ੍ਰੋਗਰਾਮ ਕਰਦੀਆਂ ਨੇ, ਅਤੇ ਕਿਸ ਤਰ੍ਹਾਂ ਤੁਹਾਡਾ ਕੀ ਰਿਹਾ, ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਕੀ ਰਹੇਗਾ? ਸਰ ਅਸੀਂ ਬਿਲਕੁਲ ਵੀ ਇਹਨਾਂ ਦੀ ਕੋਈ ਸਟੇਜ ਨਹੀਂ ਲੱਗਣ ਦੇਵਾਂਗੇ ਜੀ, ਅਤੇ ਫੁੱਲ ਵਿਰੋਧ ਕਰਾਂਗੇ, ਡਟ ਕੇ ਖੜਾਂਗੇ ਜਿੱਥੇ ਖੜੇ। ਇੱਥੇ 15 ਤਰੀਕ ਨੂੰ ਫੰਕਸ਼ਨ ਹੋਰ ਜਾ ਰਿਹਾ ਜੀ, ਕਾਫੀ ਵੱਡਾ ਬੀਜੇਪੀ ਦਾ, ਇਸੇ ਚੌਂਕ ਦੇ ਵਿੱਚ ਸਰ ਰੁਕਾਂਗੇ ਜੀ, ਬਿਲਕੁਲ ਰੁਕਾਂਗੇ ਜੀ, ਕੋਈ ਗੱਲ ਨਹੀਂ। ਸਰ ਦੇਖਿਆ ਉਸ ਤੋਂ ਤੱਕ ਤੁਸੀਂ ਇੱਥੇ ਹੀ ਰਹੋਗੇ ਜਦੋਂ ਤੱਕ ਝੰਡੇ ਨਹੀਂ ਉਤਾਰੇ ਜਾਣਗੇ? ਹੁਣ ਅਸੀਂ ਇਹਨਾਂ ਨੂੰ ਅਸੀਂ ਦੇਖਦੇ ਹਾਂ ਜੀ, ਹੁਣ ਜਿਵੇਂ ਸਾਡੀ ਮੀਟਿੰਗ ਕਰਦੇ ਹਾਂ, ਅਸੀਂ ਮੀਟਿੰਗ ਕਰਨ ਦੇ ਬਾਅਦ ਅਸੀਂ ਇਹਨਾਂ ਫੈਸਲਾ ਲਵਾਂਗੇ ਵੀ ਕੀ ਕਰਨਾ ਜੀ। ਹਾਂਜੀ, ਮੇਰਾ ਨਾਮ ਵਿਨੋਦ ਕੁਮਾਰ ਮੀਨੂ। ਜਿੱਦਾਂ ਦੇਖਿਆ ਜਾਵੇ ਲਗਾਤਾਰ ਕਿਸਾਨਾਂ ਵੱਲੋਂ ਵਿਰੋਧ ਕੀਤੇ ਜਾ ਰਹੇ, 15 ਅਗਸਤ ਤੋਂ ਪਹਿਲਾਂ ਹੀ ਬੀਜੇਪੀ ਦੇ ਝੰਡੇ ਲਾਏ ਗਏ ਸੀ ਵਿਸ਼ਵਕਰਮਾ ਦੇ ਵਿੱਚ, ਅਤੇ ਉਹ ਝੰਡੇ ਪਾੜੇ ਗਏ ਨੇ ਵਿਸ਼ਵਕਰਮਾ ਚੌਂਕ ਦੇ ਵਿੱਚ, ਕਿਸਾਨਾਂ ਵੱਲੋਂ ਝੰਡੇ ਉਤਾਰੇ ਗਏ ਨੇ। ਮੈਂ ਦੱਸਣਾ ਚਾਹੁੰਦਾ, ਸਭ ਤੋਂ ਪਹਿਲਾਂ ਜਿਹੜੇ ਝੰਡੇ ਪਾੜਨ, ਝੰਡੇ ਉਤਾਰਨ, ਇਹ ਜਿਹੜੇ ਕਿਸਾਨਾਂ ਦੇ ਆੜ ਦੇ ਵਿੱਚ ਜਿਹੜੇ ਗੁੰਡਾਗਰਦੀ ਕਰਦੇ ਨੇ ਗੁੰਡੇ ਲੋਕ, ਇਹ ਗਲਤ ਹੈ, ਬਿਲਕੁਲ ਗਲਤ ਹੈ। ਕੌਣ ਗੁੰਡੇ ਆ, ਕਿਹਨਾਂ ਨੂੰ ਦੱਸਿਆ ਜਾ ਰਿਹਾ ਗੁੰਡੇ? ਜੋ ਵੀ ਇਹ ਕਿਸਾਨਾਂ ਦਾ ਝੰਡਾ ਲੈ ਕੇ ਜੋ ਕਰ ਰਹੇ ਨੇ, ਜਿਹੜਾ ਅਸਲੀ ਕਿਸਾਨ ਆ ਉਹਦੇ ਆਪਣੇ ਖੇਤਾਂ ਦੇ ਵਿੱਚ ਕੰਮ ਕਰ ਰਿਹਾ। ਕਿਹੜਾ ਕਿਸਾਨ ਕੰਮ ਕਰ ਰਿਹਾ? ਜੋ ਵੀ ਖੇਤਾਂ ਦੇ ਵਿੱਚ ਕਿਸਾਨ ਕਰ ਰਿਹਾ, ਅਸਲੀ ਕੰਮ ਖੇਤਾਂ ਦੇ ਵਿੱਚ ਕਿਸਾਨ ਕੰਮ ਕਰ ਰਿਹਾ, ਜਿਹੜੇ ਆ ਛੱਡੇ ਹੋਏ ਨਾ ਇਹ ਕਾਂਗਰਸ ਦੇ ਜਾਂ ਆਪ ਦੇ, ਇਹਨਾਂ ਇਹਨਾਂ ਪਾਰਟੀਆਂ ਦੇ ਗੁੰਡੇ ਨੇ ਇਹ ਲੋਕ। ਹੋਰ ਕੀ ਕਹਿਣਾ ਚਾਹੋਗੇ ਤੁਸੀਂ, ਇੰਨਾ ਵਿਰੋਧ ਕਿਉਂ ਹੋ ਰਿਹਾ ਅਟਲ ਜੀ? ਅਟਲ ਜੀ ਦਾ ਇੰਨਾ ਲੋਕਾਂ ਨੇ ਵਿਰੋਧ ਨਹੀਂ ਕੀਤਾ ਜਿੰਨਾ ਵਾਜਪਾਈ ਦਾ ਕਰ ਰਹੇ ਨੇ? ਕੋਈ ਕੁਛ ਨਹੀਂ ਹੈ, ਕਿਸਾਨ ਖੇਤਾਂ ਦੇ ਵਿੱਚ ਕੰਮ ਕਰ ਰਿਹਾ, ਕਿਸਾਨਾਂ ਨੂੰ ਜਿਹੜੀ ਪ੍ਰਧਾਨ ਮੰਤਰੀ ਜੀ ਨੇ 6,000 ਰੁਪਇਆ ਜਨ ਰਾਸ਼ੀ ਉਹ ਦੇਣੀ ਸ਼ੁਰੂ ਕੀਤੀ ਹੋਈ ਆ, ਔਰ ਜਿਹੜੇ ਕਾਨੂੰਨ ਨੇ ਲੋਕਾਂ ਦੇ ਫਾਇਦੇ ਲਈ ਨੇ, ਕਿੱਥੋਂ ਨੁਕਸਾਨ ਹੈ ਦੱਸੋ, ਕਿਸ ਚੀਜ਼ ਦਾ ਨੁਕਸਾਨ ਹੈ? ਨਹੀਂ ਪਹਿਲੇ ਨਹੀਂ ਲੱਗਦੇ ਸੀ ਪਾਰਟੀਆਂ ਜੀ ਆਪਣੇ ਦਫ਼ਤਰਾਂ ਦੇ ਬਾਹਰ ਜਾਂ ਆਪਣੇ ਇਲਾਕੇ ਦੇ ਵਿੱਚ ਉਹ ਝੰਡੇ ਨਹੀਂ ਲਗਾਉਂਦੀ, ਇਹ ਕਿੱਥੋਂ ਦੇ ਕਾਨੂੰਨ ਹੈ ਕਿ ਸਿਰਫ ਉਹ ਹੀ ਲੱਗਦੇ ਆ ਪਾਰਟੀ ਦੇ ਝੰਡੇ ਨਹੀਂ ਲੱਗਦੇ? ਨਹੀਂ ਪਹਿਲੇ ਦੇਖੋ ਜਿਹੜੇ ਤੁਸੀਂ ਨਿਊਜ਼ ਪੇਪਰ ਚੁੱਕੋ ਉਹਦੇ 'ਚ ਕਾਂਗਰਸ ਦੇ ਝੰਡੇ ਚੱਕੇ ਹੋਏ ਆ ਉਹਨਾਂ ਨੇ, ਜਿਹਨਾਂ ਨੂੰ ਤੁਸੀਂ ਕਿਸਾਨ ਕਹਿੰਦੇ ਪਏ ਹੋ, ਵਿੱਚ ਅੱਧਿਆਂ ਕੋਲ ਕਾਂਗਰਸੀ ਝੰਡੇ ਨੇ। ਇਹ ਕਿਸਾਨ ਨਹੀਂ ਹੈ ਜੀ, ਜਿਹੜੇ ਅੰਦੋਲਨਕਾਰੀ ਹੈ ਨਾ, ਅੰਦੋਲਨਕਾਰੀ ਜੀਵੀ ਨੇ, ਕਿਸਾਨ ਨਹੀਂ ਹੈਗੇ, ਇਹ ਪਾਰਟੀਆਂ ਦੇ ਏਜੰਟ ਨੇ। ਜਿਹੜਾ ਅਸਲੀ ਕਿਸਾਨ ਆ, ਦੇਸ਼ ਦਾ ਕਿਸਾਨ ਆ, ਉਹ ਆਪਣੇ ਆਪਣੇ ਖੇਤਾਂ 'ਚ ਕੰਮ ਕਰ ਰਿਹਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ, ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ, ਵੀ ਜਿਹੜਾ ਵਿਰੋਧ ਕਰ ਰਹੇ ਨੇ ਸਹੀ ਕਰ ਰਹੇ ਨੇ, ਗਲਤ ਕਰ ਰਹੇ ਨੇ? ਦੇਖੋ ਜੀ, ਗਲਤ ਹੀ ਹੈ, ਕਿਸੇ ਇੱਕ ਪਾਰਟੀ ਨੇ ਤੁਸੀਂ, ਤੁਹਾਡਾ ਮਾਨਵ ਅਧਿਕਾਰ ਹੈ ਕਿ ਤੁਸੀਂ ਪ੍ਰੋਟੈਸਟ ਕਰ ਸਕਦੇ ਹੋ, ਲੋਕਤੰਤਰ ਨੇ ਤੁਹਾਨੂੰ ਅਧਿਕਾਰ ਦਿੱਤਾ, ਲੋਕਤੰਤਰ ਨੇ ਤੁਹਾਨੂੰ ਗੁੰਡਾਗਰਦੀ ਨਹੀਂ ਕੀਤੀ ਕਿ ਤੁਸੀਂ ਕਿਸੇ ਇੱਕ ਪਾਰਟੀ ਦੇ ਪ੍ਰਤੀ ਤੁਸੀਂ ਉਹਨਾਂ ਦੀ ਕਿਤੇ ਮੀਟਿੰਗ ਹੁੰਦੀ ਉੱਥੇ ਜਾ ਕੇ ਤੁਸੀਂ ਜਾ ਕੇ ਖੜ ਜਾਓ, ਉਹਨਾਂ ਦੇ ਖਿਲਾਫ਼ ਮੁਰਦਾਬਾਦ ਕਰਨ ਲੱਗ ਪਓ, ਜਾਂ ਕਿਸੇ ਕੋਈ ਝੰਡੇ ਲੱਗਦੇ ਤੁਸੀਂ ਉਹਨਾਂ ਦੇ ਝੰਡੇ ਫਾੜਨੇ ਸ਼ੁਰੂ ਕਰ ਦਿਓ, ਇਹ ਕਿੱਥੋਂ ਦੀ ਇਨਸਾਨੀਅਤ ਹੈ, ਕਿੱਥੋਂ ਦਾ ਲੋਕਤੰਤਰ ਹੈ? ਕਿਸਾਨ ਜਥੇਬੰਦੀਆਂ ਆਈਆਂ ਨੇ ਵਿਸ਼ਵਕਰਮਾ ਚੌਂਕ ਦੇ ਵਿੱਚ ਝੰਡੇ ਲੱਗੇ ਜੋ ਬੀਜੇਪੀ ਵੱਲੋਂ, ਉਹਦੇ ਬਾਰੇ ਕੀ ਕਹਿੰਦੇ?
झंडे लगन करके थोड़ा ऑब्जैक्शन कर रहे थे, बट वो सारा ही पीसफुली सॉर्ट आउट हो गया। नहीं नहीं यह जी कोई गल नहीं, बिल्कुल पीसफुली सॉर्ट आउट हो गया। जो कंटिन्यूस पहला चल ही रहा भी करते हैं एजिटेशन, उस टाइप का पीसफुली सही, बट हूँ सारा ही शांतिपूर्वक क्यों कोई फंक्शन नहीं जा। हाँ वो कोई फंक्शन नहीं है, असं भी उन्होंने कहा भी कोई परमिशन है जो कोई फंक्शन है, अज तक कोई जस्टिफिकेशन है ही नहीं लगन की, तो ठीक है इस गलते जी। अच्छा नहीं उन्होंने पता नहीं क्या होना इस बारे सानू नहीं पता, कोई है नहीं कोई फंक्शन ही ना कहता ऑलरेडी वो भी ठीक है जी। लुधियाना लाइव लई संजय सेतिया की रिपोर्ट।